सत श्री अकाल दोस्तों, मैं पवनीश चहल एमडी मैगा इमीग्रेशन चंडीगढ़। ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਮੇਰੇ ਸਟੂਡੈਂਟ ਦੀਪਾਂਸ਼ੂ ਨੂੰ। ਦੀਪਾਂਸ਼ੂ ਨੇ ਸਾਡੇ ਕੋਲ ਅਪਰੋਕਸੀਮੇਟਲੀ 3 ਮਹੀਨੇ ਪਹਿਲਾਂ ਜਰਮਨੀ ਦੇ ਸਟੱਡੀ ਵੀਜ਼ਾ ਦੇ ਲਈ ਅਪਲਾਈ ਕੀਤਾ ਸੀ। ਅੱਜ ਇਹਨਾਂ ਦਾ ਵੀਜ਼ਾ ਆ ਗਿਆ। ਮੈਂ ਦੀਪਾਂਸ਼ੂ ਦਾ ਵੀਜ਼ਾ ਆਉਣ ਤੇ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਉਸ ਦੇ ਨਾਲ ਹੀ ਮੈਂ ਦੀਪਾਂਸ਼ੂ ਨੂੰ ਰਿਕੁਐਸਟ ਕਰਦਾ ਕਿ ਇੱਕ ਵਾਰ ਉਹ ਤੁਹਾਡੇ ਸਾਰਿਆਂ ਨਾਲ ਆਪਣੀ ਪ੍ਰੋਫਾਈਲ ਸ਼ੇਅਰ ਕਰਨ। मेरा नाम दीपांशु राय है। मैं दसना चाहता मैं मोहाली पंजाब तो है। मैं बैकग्राउंड दसदा अपना। मैं 10वीं की थी 2012 तो मेरे 95% आए थे मार्क्स। उस तो मैं 12वीं की 2014 ਉਹਦੇ ਵਿੱਚ ਮੇਰੇ ਆਏ 88.8%। ਉਸ ਤੋਂ ਬਾਅਦ ਮੈਂ ਇੰਜੀਨੀਅਰਿੰਗ ਕੀਤੀ ਪੰਜਾਬ ਯੂਨੀਵਰਸਿਟੀ ਤੋਂ ਇਲੈਕਟ੍ਰੀਕਲ ਇਲੈਕਟ੍ਰੋਨਿਕਸ ਫੀਲਡ ਵਿੱਚ ਤੇ ਉੱਥੇ ਕੰਪਲੀਟ ਕਰਨ ਤੋਂ ਬਾਅਦ ਮੇਰੇ ਮਾਰਕਸ ਆਏ 7.42 CGPA ਆਈ ਮੇਰੀ ਟੋਟਲ। ਉਸ ਤੋਂ ਬਾਅਦ ਮੇਰਾ ਚਾਹ ਸੀਗਾ ਕਿ ਮੈਂ ਪਹਿਲੇ ਹੀ ਕਿ ਮੈਂ ਬਾਹਰ ਜਾ ਕੇ ਸਟੱਡੀ ਕਰਨੀ ਹੈ, ਮਾਸਟਰਸ ਕਰਨੀ ਹੈ। ਤੇ ਹੁਣ ਦੇਖਿਆ ਜਾਵੇ ਇੱਕ ਹੱਬ ਆਫ ਇੰਜੀਨੀਅਰਸ ਹੈ ਉਹ ਜਰਮਨੀ ਹੈ। ਮਤਲਬ ਇੰਜੀਨੀਅਰ ਵਾਸਤੇ ਸਭ ਤੋਂ ਵਧੀਆ ਕੰਟਰੀ ਜਰਮਨੀ ਹੈਗੀ ਹੈ। ਤੇ ਮੈਂ ਇਹਦੇ ਵਾਸਤੇ ਇੰਟਰਨੈਟ ਤੇ ਕਾਫੀ ਸਰਚ ਕੀਤਾ। ਸਰਚ ਕਰਨ ਤੋਂ ਬਾਅਦ ਮੈਨੂੰ ਜ਼ਿਆਦਾ ਇਨਫੋਰਮੇਸ਼ਨ ਮਿਲੀ ਨਹੀਂ। ਮੈਂ ਸੈਟੀਸਫਾਈਡ ਨਹੀਂ ਹੋਇਆ ਇਨਫੋਰਮੇਸ਼ਨ ਤੋਂ। ਤੇ ਇੰਟਰਨੈਟ ਤੇ ਮੈਨੂੰ ਮੈਗਾ ਇਮੀਗ੍ਰੇਸ਼ਨ ਬਾਰੇ ਪਤਾ ਲੱਗਿਆ ਤੇ ਮੈਂ ਮੈਗਾ ਇਮੀਗ੍ਰੇਸ਼ਨ ਵਿਜ਼ਿਟ ਕੀਤਾ। ਉੱਥੇ ਜਾ ਕੇ ਮੈਂ ਭਵਨੀਤ ਸਰ ਤੋਂ ਮਿਲਿਆ। ਉਹ ਮੈਗਾ ਇਮੀਗ੍ਰੇਸ਼ਨ ਦੇ MD ਨੇ। ਉਹਨਾਂ ਨੇ ਮੇਰੀ ਪੂਰੀ ਪ੍ਰੋਫਾਈਲ ਸਟੱਡੀ ਕੀਤੀ ਕਿ ਮੈਂ 4 ਸਾਲ ਵਿੱਚ ਕੀ ਕੀਤਾ। ਉਹਨਾਂ ਨੇ ਆ ਵੀ ਦੇਖਿਆ ਕਿ ਮੇਰੇ ਪ੍ਰੋਜੈਕਟਸ ਇੰਟਰਨਸ਼ਿਪਸ ਕਿਹੜੀਆਂ ਸੀਗੀ। ਉਹਨਾਂ ਨੇ ਉਹ ਦੱਸਿਆ ਸਾਰਾ ਤੇ ਉਹਨਾਂ ਨੇ ਮੇਰੇ ਇੰਟਰਸਟ ਪੁੱਛਿਆ। ਮੈਂ ਦੱਸਿਆ ਕਿ ਮੇਰਾ ਇੰਟਰਸਟ એનર્ਜੀ ਐਫੀਸ਼ੀਐਂਸੀ ਤੇ ਪਾਵਰ ਵਿੱਚ ਹੈ ਤੇ ਉਹਨਾਂ ਨੇ ਮੇਰੇ ਇੰਟਰਸਟ ਅਕੋਰਡਿੰਗ ਮੈਨੂੰ ਯੂਨੀਵਰਸਿਟੀ ਫਾਈਂਡ ਆਊਟ ਕਰਨ ਵਿੱਚ ਹੈਲਪ ਕੀਤੀ। ਉਹਨਾਂ ਨੇ ਸਾਰਾ ਪ੍ਰੋਸੈਸ ਮੈਨੂੰ ਦੱਸਿਆ। ਈਵਨ ਕਿ ਵੀਜ਼ਾ ਦੇ ਇੰਟਰਵਿਊ ਵਾਸਤੇ ਵੀ ਗਾਈਡ ਕੀਤਾ ਗਿਆ ਮੈਨੂੰ। ਤੇ ਉਸ ਤੋਂ ਬਾਅਦ ਜਦ ਵੀਜ਼ਾ ਆ ਗਿਆ ਤੇ ਮੈਂ ਦੱਸਣਾ ਚਾਹੂੰਗਾ ਜਿਹੜੀ ਮੇਰੀ ਐਡਮਿਸ਼ਨ ਹੋਈ ਸੀ ਉਹ ਯੂਨੀਵਰਸਿਟੀ ਆਫ ਬ੍ਰੈਂਡਨਬਰਗ ਹੋਈ ਸੀਗੀ। ਤੇ ਜਿਹੜੀ ਐਡਮਿਸ਼ਨ ਸੀਗੀ 100% ਸਕਾਲਰਸ਼ਿਪ ਸੀਗੀ। ਮਤਲਬ ਕਿ ਮੇਰਾ ਪੜ੍ਹਾਈ ਦਾ ਜ਼ਿਆਦਾ ਖਰਚਾ ਨਹੀਂ ਹੋਏਗਾ ਉੱਧਰ। ਮੀਨਸ ਫ੍ਰੀ ਸਟੱਡੀ ਸੀਗੀ। ਤੇ ਮੈਂ ਦੱਸਣਾ ਚਾਹੂੰਗਾ ਕਿ ਕਿਸੇ ਨੇ ਵੀ ਸਟੱਡੀ ਕਰਨਾ ਹੋਵੇ, ਬਾਹਰ ਮਾਸਟਰ ਕਰਨੀ ਹੋਵੇ ਜਰਮਨੀ ਤੋਂ, ਉਹਨਾਂ ਨੂੰ ਐਡਵਾਈਸ ਕਰਨਾ ਚਾਹੂੰਗਾ ਕਿ ਉਹ ਮੈਗਾ ਇਮੀਗ੍ਰੇਸ਼ਨ ਜ਼ਰੂਰ ਵਿਜ਼ਿਟ ਕਰੀਏ। ਤਾਂ ਭਵਨੀਤ ਸਰ ਉਹਨਾਂ ਦੀ ਪੂਰੀ ਹੈਲਪ ਕਰਨਗੇ। ਉਹਨਾਂ ਦੀ ਪੂਰੀ ਪ੍ਰੋਫਾਈਲ ਸਟੱਡੀ ਕਰਕੇ ਉਹਨੂੰ ਪ੍ਰੋਪਰ ਐਡਮਿਸ਼ਨ ਵਾਸਤੇ ਗਾਈਡ ਕਰਨਗੇ। ਥੈਂਕ ਯੂ ਸੋ ਮਚ ਦੀਪਾਂਸ਼ੂ। ਦੇਖੋ ਜਿੱਦਾਂ ਤੁਸੀਂ ਸਾਰਿਆਂ ਨੇ ਸੁਣਿਆ ਕਿ ਦੀਪਾਂਸ਼ੂ ਨੇ ਤੁਹਾਨੂੰ ਆਪਣੀ ਪ੍ਰੋਫਾਈਲ ਦੱਸੀ। ਅਗਰ ਮੈਂ ਕਹਾਂ ਕਿ ਦੀਪਾਂਸ਼ੂ ਇੱਕ ਬਹੁਤ ਹੀ ਜ਼ਿਆਦਾ ਬ੍ਰਾਈਟ ਸਟੂਡੈਂਟ ਨੇ, ਜਿਹੜੀ ਇਹਨਾਂ ਦੀ ਪਰਸੈਂਟੇਜ ਆ ਸਕੂਲਿੰਗ ਤੋਂ ਲੈ ਕੇ +2 ਤੇ ਉਸ ਤੋਂ ਬਾਅਦ ਬੈਚਲਰਸ ਦੇ ਵਿੱਚ ਉਹ ਬਹੁਤ ਜ਼ਿਆਦਾ ਅੱਛੀ ਹੈ। ਉਸ ਦੇ ਨਾਲ ਹੀ ਮੈਂ ਜੋ ਵੀ ਇਹ ਬੱਚੇ ਵੀਡੀਓ ਦੇਖ ਰਹੇ ਨੇ ਜਿਨ੍ਹਾਂ ਦੀ ਪਰਸੈਂਟੇਜ ਅਗਰ ਆਪਾਂ ਗੱਲ ਕਰੀਏ 60-65+ ਆ, ਉਹ ਸਾਰੇ ਬੱਚਿਆਂ ਨੂੰ ਮੈਂ ਇੱਕ ਵਾਰ ਇਨਵਾਈਟ ਕਰਦਾ ਕਿ ਅਗਰ ਤੁਸੀਂ ਯੂਰਪ ਦੇ ਵਿੱਚ ਫ੍ਰੀ ਸਟੱਡੀ ਦੇ ਲਈ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਸਕਾਲਰਸ਼ਿਪ ਦੇ ਨਾਲ ਬਾਹਰ ਪੜ੍ਹਾਈ ਕਰਨ ਦੇ ਲਈ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਵਾਰ ਸਾਡਾ ਆਫਿਸ ਵਿਜ਼ਿਟ ਕਰੋ, ਆ ਕੇ ਸਾਨੂੰ ਮਿਲੋ। ਅਸੀਂ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗ ਤੁਹਾਨੂੰ ਬੈਸਟ ਗਾਈਡ ਕਰਾਂਗੇ। ਜੋ ਪ੍ਰੋਫਾਈਲ ਅਸੈਸਮੈਂਟ ਦੀ ਸਾਡੀ ਸਰਵਿਸ ਆ ਉਹ ਬਿਲਕੁਲ ਫ੍ਰੀ ਹੈ। ਉਹਦੇ ਤੇ ਤੁਹਾਡਾ ਕੋਈ ਖਰਚਾ ਨਹੀਂ ਆਏਗਾ। ਅਗਰ ਤੁਸੀਂ ਐਲੀਜੀਬਲ ਹੁੰਨੇ ਹੋ ਤਾਂ ਜਿੱਦਾਂ ਅੱਜ ਦੀਪਾਂਸ਼ੂ ਬਿਲਕੁਲ ਫ੍ਰੀ ਸਟੱਡੀ ਕਰਨ ਦੇ ਲਈ ਜਰਮਨੀ ਜਾ ਰਹੇ ਨੇ। ਅਗਰ ਆਪਾਂ ਗੱਲ ਕਰੀਏ ਇਹਨਾਂ ਦੀ ਜੋ ਮਾਸਟਰ ਡਿਗਰੀ ਹੈ ਉਹ ਬਿਲਕੁਲ ਟਿਊਸ਼ਨ ਫ੍ਰੀ ਆ। ਉੱਥੇ ਇਹਨਾਂ ਦਾ ਪੜ੍ਹਨ ਤੇ ਕੋਈ ਖਰਚਾ ਨਹੀਂ ਆਉਣਾ। ਅਗਰ ਆਪਾਂ ਕਿਸੇ ਵੀ ਹੋਰ ਕੰਟਰੀ ਨਾਲ ਕੰਪੇਅਰ ਕਰੀਏ, ਆਪਾਂ ਆਸਟ੍ਰੇਲੀਆ ਨਾਲ ਕੰਪੇਅਰ ਕਰੀਏ, ਕੈਨੇਡਾ ਨਾਲ ਕੰਪੇਅਰ ਕਰੀਏ, US ਨਾਲ ਕੰਪੇਅਰ ਕਰੀਏ, ਜਿੱਥੇ ਬੱਚੇ ਦਾ 25 ਤੋਂ 40 ਲੱਖ ਦੇ ਕਰੀਬ ਮਾਸਟਰਸ ਕਰਨ ਤੇ ਖਰਚਾ ਆਉਂਦਾ, ਉੱਥੇ ਇਹਨਾਂ ਦੀ ਉਹ ਜੋ ਟੋਟਲ ਕਾਸਟ ਹੈ ਉਹ ਜਰਮਨ ਗਵਰਨਮੈਂਟ ਨੇ ਬੀਅਰ ਕਰਨੀ ਹੈ। ਇਹਨਾਂ ਨੂੰ ਕੋਈ ਵੀ ਫੀਸ ਪੇ ਨਹੀਂ ਕਰਨੀ ਪੈਣੀ। ਤਾਂ ਬੱਚਾ ਆਪਣਾ ਜੋ ਪੜ੍ਹਾਈ ਤੇ ਉਹਨਾਂ ਫੋਕਸ ਰੱਖ ਸਕਦਾ ਕਿ ਬੱਚੇ ਨੂੰ ਇਹ ਟੈਨਸ਼ਨ ਨਹੀਂ ਰਹਿੰਦੀ ਕਿ ਉਹਨਾਂ ਨੇ ਫੀਸ ਕੱਢਣੀ ਹੈ। ਇਸ ਦੇ ਵੀਡੀਓ ਦੇ ਅੰਤ ਦੇ ਵਿੱਚ ਇੱਕ ਵਾਰ ਮੈਂ ਦੁਬਾਰਾ ਦੀਪਾਂਸ਼ੂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਵੀਜ਼ਾ ਆਉਣ ਤੇ ਮੈਂ ਜੋ ਵੀ ਸਟੂਡੈਂਟਸ ਆਪਣੀ ਫ੍ਰੀ ਪ੍ਰੋਫਾਈਲ ਅਸੈਸਮੈਂਟ ਕਰਵਾਉਣਾ ਚਾਹੁੰਦੇ ਨੇ, ਜੋ ਸਕਾਲਰਸ਼ਿਪ ਦੇ ਨਾਲ ਬਾਹਰ ਪੜ੍ਹਾਈ ਕਰਨ ਦੇ ਲਈ ਜਾਣਾ ਚਾਹੁੰਦੇ ਨੇ, ਜੋ ਫ੍ਰੀ ਸਟੱਡੀ ਦੇ ਲਈ ਬਾਹਰ ਜਾਣਾ ਚਾਹੁੰਦੇ ਨੇ, ਉਹ ਸਾਡੇ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਨੇ। ਉਹ ਸਾਡੀ ਵੈਬਸਾਈਟ ਵਿਜ਼ਿਟ ਕਰਕੇ ਰਿਕੁਐਸਟ ਤੇ ਕਾਲ ਬੈਕ ਕਰ ਸਕਦੇ ਨੇ। ਚੰਡੀਗੜ੍ਹ ਸਾਡਾ ਆਫਿਸ ਵਿਜ਼ਿਟ ਕਰਕੇ ਤੁਸੀਂ ਆਪਣੀ ਫ੍ਰੀ ਪ੍ਰੋਫਾਈਲ ਅਸੈਸਮੈਂਟ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਾਡਾ YouTube ਚੈਨਲ ਸਬਸਕ੍ਰਾਈਬ ਕਰਕੇ ਜੋ ਅਸੀਂ ਟਾਈਮ ਟੂ ਟਾਈਮ ਵੀਜ਼ਾਸ ਐਂਡ ਜੋ ਵੀ ਚੇਂਜਸ ਆਉਂਦੇ ਆ ਰਿਕੁਆਇਰਮੈਂਟਸ ਦੇ ਵਿੱਚ ਉਹਦੇ ਰਿਗਾਰਡਿੰਗ ਅਸੀਂ ਵੀਡੀਓ ਅਪਲੋਡ ਕਰਦੇ ਰਹਿੰਦੇ ਆ। ਉਹਦੇ ਨਾਲ ਤੁਸੀਂ ਆਪਣੀ ਨੌਲੇਜ ਨੂੰ ਅਪ ਟੂ ਡੇਟ ਰੱਖ ਸਕਦੇ ਹੋ। ਥੈਂਕ ਯੂ ਸੋ ਮਚ। ਮੈਂ ਤੁਹਾਡੇ ਨਾਲ ਇੱਕ ਹੋਰ ਬਹੁਤ ਇੰਪੋਰਟੈਂਟ ਪੁਆਇੰਟ ਸ਼ੇਅਰ ਕਰਨਾ ਚਾਹੁੰਦਾ ਫ੍ਰੀ ਐਜੂਕੇਸ਼ਨ ਇਨ ਜਰਮਨੀ ਨੂੰ ਲੈ ਕੇ। ਦੋਸਤੋ ਮੈਨੂੰ ਬਹੁਤ ਸਾਰੇ ਸਟੂਡੈਂਟਸ ਇਦਾਂ ਦੇ ਮਿਲਦੇ ਆ ਜਿਨ੍ਹਾਂ ਦੀ ਪਰਸੈਂਟੇਜ ਘੱਟ ਹੁੰਦੀ ਆ, ਜਿਨ੍ਹਾਂ ਦਾ ਸਟੱਡੀ ਦੇ ਵਿੱਚ ਗੈਪ ਹੁੰਦਾ ਐਂਡ ਉਹ ਸਟੂਡੈਂਟਸ ਦੇ ਨਾਲ ਜਰਮਨੀ ਦੇ ਵਿੱਚ ਫ੍ਰੀ ਐਜੂਕੇਸ਼ਨ ਦੇ ਨਾਂ ਤੇ ਫਰਾਡ ਕੀਤਾ ਜਾਂਦਾ। ਬਹੁਤ ਸਾਰੇ ਬੱਚੇ ਇਸ ਚੀਜ਼ ਦਾ ਸ਼ਿਕਾਰ ਹੁੰਦੇ ਆ ਕਿ ਜਿਹੜੇ ਬੱਚੇ ਦੇ ਆਪਾਂ ਕਹੀਏ ਕਿ 40%, 45%, 50% ਮਾਰਕਸ ਨੇ, ਬੱਚੇ ਦਾ ਗੈਪ ਆ ਜਾਂ ਆਪਾਂ ਕਹੀਏ ਕਿ ਬੱਚੇ ਦੀ ਚਾਹੇ ਰੈਗੂਲਰ ਆ ਬਟ ਬੱਚੇ ਦੇ ਜੋ ਮਾਰਕਸ ਨੇ ਉਹ ਘੱਟ ਨੇ, ਉਹ ਬੱਚਿਆਂ ਨੂੰ ਇਹ ਚੀਜ਼ ਕਿਹਾ ਜਾਂਦਾ ਕਿ ਅਸੀਂ ਤੁਹਾਨੂੰ ਜਰਮਨੀ ਦੇ ਵਿੱਚ ਫ੍ਰੀ ਸਟੱਡੀ ਦੇ ਲਈ ਭੇਜ ਦਾਂਗੇ।
नो डाउट दोस्तों जर्मनी ਦੇ ਵਿੱਚ जो पब्लिक यूनिवर्सिटीज़ ने ਉਹਨਾਂ ਦੇ ਵਿੱਚ एजुकेशन फ्री है, बट ਇਹਦਾ मतलब ਇਹ ਨਹੀਂ ਹੈਗਾ ਕਿ ਉਹ ਹਰ ਬੱਚੇ ਨੂੰ फ्री एजुकेशन मिल जाएगी। ਦੇਖੋ ਜੋ ਜਰਮਨ ਪਬਲਿਕ ਯੂਨੀਵਰਸਿਟੀਜ਼ ਨੇ ਉਹਨਾਂ ਦੇ ਵਿੱਚ ਸੀਟਸ ਦੀ ਇੱਕ ਲਿਮਿਟ ਆ। ਜਦ ਉਹ ਆਪਾਂ ਕਿਸੇ ਵੀ ਕੰਟਰੀ ਦੇ ਵਿੱਚ ਕਹਿ ਸਕਦੇ ਹਾਂ, ਚਾਹੇ ਉਹ ਇੰਡੀਆ ਦੇ ਵਿੱਚ ਆ ਚਾਹੇ ਉਹ ਕੈਨੇਡਾ ਦੇ ਵਿੱਚ ਆ, ਹਰ ਕਾਲਜ ਦੀ ਆਪਾਂ ਕਹੀਏ ਕਿ ਇੱਕ ਕੈਪੈਸਿਟੀ ਆ ਕਿ ਉਹ ਕਾਲਜ ਜਾਂ ਯੂਨੀਵਰਸਿਟੀ ਇੰਨੇ ਬੱਚੇ ਪੜ੍ਹਾ ਸਕਦਾ। ਸੇਮ ਜਰਮਨੀ ਦੇ ਵਿੱਚ ਆ ਜੋ ਪਬਲਿਕ ਯੂਨੀਵਰਸਿਟੀਜ਼ ਨੇ ਉਹ ਟੋਟਲੀ ਟਿਊਸ਼ਨ ਫ੍ਰੀ ਨੇ, ਬਟ ਉੱਥੇ ਕੀ ਹੈ ਕਿ ਡਿਊ ਟੂ ਲਿਮਿਟਡ ਨੰਬਰ ਆਫ ਸੀਟਸ ਜੋ ਕੰਪੀਟੀਸ਼ਨ ਆ ਉਹ ਬਹੁਤ ਜ਼ਿਆਦਾ ਵੱਧ ਜਾਂਦਾ। ਦੇਖੋ ਅਗਰ ਆਪਾਂ ਗੱਲ ਕਰੀਏ ਕਿ ਦੁਨੀਆ ਦੇ ਵਿੱਚ ਫ੍ਰੀ ਕੌਣ ਨਹੀਂ ਪੜ੍ਹਨਾ ਚਾਹੇਗਾ। ਜੋ ਕੋਈ ਵੀ ਆਪਾਂ ਕਹੀਏ ਕਿ ਸਟੂਡੈਂਟ ਆ ਜਿਹਦੇ ਵਧੀਆ ਮਾਰਕਸ ਨੇ 10th +2 ਜਾਂ ਅਗਰ ਉਹਨੇ ਕੋਈ ਵੀ ਫਰਦਰ ਬੈਚਲਰਸ ਮਾਸਟਰਸ ਕੀਤੀ ਆ, ਉਹਦੇ ਕੋਲ ਅਗਰ ਦੋ ਆਪਸ਼ਨ ਨੇ, ਇੱਕ ਸਾਈਡ ਉਹਦਾ 40-50 ਲੱਖ ਰੁਪਏ ਖਰਚਾ ਹੋਣਾ ਆਪਾਂ ਕਹੀਏ ਡਿਗਰੀ ਤੇ, ਇੱਕ ਸਾਈਡ ਉਹ ਡਿਗਰੀ ਫ੍ਰੀ ਆ, ਤਾਂ ਹਰ ਬੱਚਾ ਫ੍ਰੀ ਚੂਜ਼ ਕਰੇਗਾ। ਉੱਥੇ ਹੁੰਦਾ ਕੀ ਹੈ ਕਿ ਅਗਰ ਆਪਾਂ ਕਹੀਏ ਕਿ ਜਰਮਨ ਦੇ ਵਿੱਚ 150-60+ ਕੰਟਰੀਜ਼ ਤੋਂ ਆਪਾਂ ਕਹੀਏ ਕਿ 160 ਕੰਟਰੀਜ਼ ਤੋਂ ਬੱਚੇ ਪੜ੍ਹਨ ਦੇ ਲਈ ਜਾਂਦੇ ਆ, ਤਾਂ ਜੋ ਕੰਪੀਟੀਸ਼ਨ ਹੈ ਫ੍ਰੀ ਐਜੂਕੇਸ਼ਨ ਦੇ ਲਈ ਉਹ ਵੀ ਉਨਾ ਹੀ ਉੱਪਰ ਜਾਂਦਾ। ਦੋਸਤੋ ਜਿੱਦਾਂ ਤੁਸੀਂ ਇਹ ਵੀਡੀਓ ਦੇ ਵਿੱਚ ਪਹਿਲਾਂ ਦੇਖਿਆ ਕਿ ਜੋ ਇਹ ਸਟੂਡੈਂਟ ਆ ਦੀਪਾਂਸ਼ੂ ਜੀ ਦਾ ਵੀਜ਼ਾ ਆਇਆ ਆਪਾਂ ਕਹੀਏ ਕਿ ਫ੍ਰੀ ਮਾਸਟਰਸ ਦੇ ਲਈ, ਅਗਰ ਤੁਸੀਂ ਇਹਦੀ ਪ੍ਰੋਫਾਈਲ ਦੇਖੋਗੇ ਤਾਂ ਇਹਦੇ ਮਾਰਕਸ ਬਹੁਤ ਜ਼ਿਆਦਾ ਅੱਛੇ ਹੈਗੇ ਆ। ਦੇਖੋ ਦੋਸਤੋ ਅਸੀਂ ਵੀ ਫ੍ਰੀ ਐਜੂਕੇਸ਼ਨ ਦੇ ਲਈ ਜਰਮਨੀ ਦੇ ਲਈ ਬੱਚੇ ਭੇਜਦੇ ਹਾਂ, ਬਟ ਅਸੀਂ ਉਹ ਸਿਰਫ ਉਹਨਾਂ ਨੂੰ ਭੇਜ ਸਕਦੇ ਹਾਂ ਜਿਹੜੇ ਬੱਚੇ ਦੀ 10th ਤੋਂ ਲੈ ਕੇ ਜੋ ਪਰਸੈਂਟੇਜ ਆ ਉਹ ਬਹੁਤ ਜ਼ਿਆਦਾ ਵਧੀਆ ਹੈ, ਐਂਡ ਜੋ ਬੱਚੇ ਦੇ ਆਪਾਂ ਕਹੀਏ ਕਿ ਸਟੱਡੀ ਆ ਉਹ ਰੈਗੂਲਰ ਆ। ਅਗਰ ਮੈਂ ਕਹਾਂ ਕਿ 50% ਵਾਲੇ ਬੱਚੇ ਨੂੰ ਮੈਂ ਜਰਮਨ ਦੇ ਪਬਲਿਕ ਯੂਨੀਵਰਸਿਟੀਜ਼ ਦੇ ਵਿੱਚ ਐਡਮਿਸ਼ਨ ਦਿਲਾ ਦਾਂਗਾ, ਉਹ ਚੀਜ਼ ਪੋਸੀਬਲ ਨਹੀਂ ਹੋ ਸਕਦੀ। ਜੋ ਜਰਮਨ ਪਬਲਿਕ ਯੂਨੀਵਰਸਿਟੀਜ਼ ਨੇ ਉਹ ਨਾ ਮੇਰੇ ਕਹਿਣ ਤੇ ਨਾ ਕਿਸੇ ਹੋਰ ਕੰਸਲਟੈਂਟ ਦੇ ਕਹਿਣ ਤੇ ਜੋ ਆਪਣੀ ਰਿਕੁਆਇਰਮੈਂਟ ਆ ਉਹ ਨਹੀਂ ਚੇਂਜ ਕਰਨ ਲੱਗੇ। ਤੁਸੀਂ ਇਹ ਚੀਜ਼ ਹਮੇਸ਼ਾ ਸਮਝੋ ਕਿ ਕਿਸੇ ਵੀ ਬੰਦੇ ਦੇ ਕਹਿਣ ਨਾਲ ਕਿ ਹਾਂਜੀ ਸਾਡੀ ਉੱਥੇ ਜਾਣ ਪਹਿਚਾਣ ਆ ਅਸੀਂ ਇਦਾਂ ਕਰਵਾ ਦਾਂਗੇ, ਜਰਮਨੀ ਦੇ ਵਿੱਚ ਇਦਾਂ ਦਾ ਕੁਝ ਨਹੀਂ ਹੁੰਦਾ। ਜੇ ਆਪਾਂ ਕਹੀਏ ਕਿ ਜੋ ਵੀ ਮੋਸਟਲੀ ਬਾਹਰ ਦੇ ਕੰਟਰੀਜ਼ ਨੇ ਉੱਥੇ ਇਹ ਚੀਜ਼ ਨਹੀਂ ਹੁੰਦੀ, ਇੰਡੀਆ ਦੇ ਵਿੱਚ ਇਹ ਚੀਜ਼ਾਂ ਕਿਤੇ ਨਾ ਕਿਤੇ ਚੱਲਦੀਆਂ ਨੇ, ਤਾਂ ਬਹੁਤ ਸਾਰੇ ਜੋ ਲੋਕ ਫਰਾਡ ਕਰਦੇ ਨੇ ਉਹ ਇਹ ਚੀਜ਼ ਦਾ ਫਾਇਦਾ ਉਠਾਉਂਦੇ ਆ। ਉਹਨਾਂ ਨੂੰ ਲੱਗਦਾ ਕਿ ਬੱਚੇ ਨੂੰ ਇਹ ਚੀਜ਼ ਉਹਦੇ ਦਿਮਾਗ ਦੇ ਵਿੱਚ ਪਾਉਣ ਦੀ ਟਰਾਈ ਕਰਦੇ ਆ ਕਿ ਜਿੱਦਾਂ ਇੰਡੀਆ ਦੇ ਵਿੱਚ ਸਿਸਟਮ ਨੂੰ ਲੋਕ ਕਹੀਏ ਆਪਾਂ ਚੀਟ ਕਰ ਲੈਂਦੇ ਆ ਕਿ ਉਦਾਂ ਹੀ ਉੱਥੇ ਵੀ ਉਹ ਕਰ ਲੈਣਗੇ। ਬਟ ਖਾਸ ਕਰ ਅਗਰ ਮੈਂ ਜਰਮਨੀ ਦੀ ਗੱਲ ਕਰਾਂ ਤਾਂ ਜੋ ਜਰਮਨ ਲੋਕ ਨੇ ਉਹ ਦੁਨੀਆ ਦੇ ਸਭ ਤੋਂ ਜ਼ਿਆਦਾ ਡਿਸਿਪਲਿਨ ਐਂਡ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨ ਵਾਲੇ ਲੋਕ ਨੇ। ਜੋ ਜਰਮਨ ਪਬਲਿਕ ਯੂਨੀਵਰਸਿਟੀਜ਼ ਨੇ ਉੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ। ਲੋ ਪਰਸੈਂਟੇਜ ਵਾਲੇ ਬੱਚੇ ਨੂੰ ਜਾਂ ਜਿਹੜੇ ਬੱਚੇ ਦਾ ਗੈਪ ਆ ਉਹਨੂੰ ਜਰਮਨ ਪਬਲਿਕ ਯੂਨੀਵਰਸਿਟੀਜ਼ ਦੇ ਵਿੱਚ ਐਡਮਿਸ਼ਨ ਨਹੀਂ ਮਿਲ ਸਕਦੀ ਹੁੰਦੀ। ਅਗਰ ਤੁਸੀਂ ਸਾਡੇ YouTube ਚੈਨਲ ਤੇ ਦੇਖੋਗੇ ਅਸੀਂ ਬਹੁਤ ਸਾਰੇ ਇਦਾਂ ਦੇ ਸਟੂਡੈਂਟਸ ਦੇ ਵੀਜ਼ਾ ਲਗਵਾਇਆ ਜਿਨ੍ਹਾਂ ਦਾ ਪਹਿਲਾਂ ਜਰਮਨੀ ਤੋਂ ਰਿਫਿਊਜ਼ਲ ਆਇਆ ਹੁੰਦਾ। ਉਹਦੇ ਵਿੱਚ ਜੋ ਮੋਸਟਲੀ ਬੱਚੇ ਨੇ ਕਿਤੇ ਨਾ ਕਿਤੇ ਪਹਿਲਾਂ ਮਿਸ ਇਨਫੋਰਮੇਸ਼ਨ ਜੇ ਆਪਾਂ ਕਹੀਏ ਕਿ ਫਰਾਡ ਦਾ ਸ਼ਿਕਾਰ ਹੋਏ ਹੁੰਦੇ ਆ, ਐਂਡ ਉਹਦਾ ਰਿਜ਼ਲਟ ਇਹ ਹੁੰਦਾ ਕਿ ਬੱਚੇ ਦਾ ਰਿਫਿਊਜ਼ਲ ਆ ਜਾਂਦਾ। ਦੇਖੋ ਇਹ ਸੁਣਨ ਦੇ ਵਿੱਚ ਹਰ ਕਿਸੇ ਨੂੰ ਬਹੁਤ ਵਧੀਆ ਲੱਗਦਾ ਕਿ ਅਸੀਂ ਤਾਂ ਜਰਮਨੀ ਫ੍ਰੀ ਦੇ ਵਿੱਚ ਜਾ ਕੇ ਪੜ੍ਹ ਲਾਂਗੇ, ਜੇ ਸਾਨੂੰ ਤਾਂ ਕੰਸਲਟੈਂਟ ਨੇ ਕਹਿਤਾ ਕਿ ਸਾਨੂੰ ਤਾਂ ਉੱਥੇ ਇਹ ਚੀਜ਼ ਮਿਲ ਜੇਗੀ ਇੱਦਾਂ, ਬਟ ਐਕਚੁਅਲ ਦੇ ਵਿੱਚ ਇਹ ਚੀਜ਼ ਨਹੀਂ ਹੁੰਦੀ। ਬਹੁਤ ਸਾਰੇ ਲੋ ਪਰਸੈਂਟੇਜ ਜਾਂ ਗੈਪ ਵਾਲੇ ਬੱਚਿਆਂ ਨੂੰ ਅਗਰ ਆਪਾਂ ਕਹੀਏ ਕਿ ਲੋਕ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇ ਨਾਂ ਤੇ ਜਰਮਨ ਲੈਂਗੁਏਜ ਦਾ ਕੋਰਸ ਲੈ ਕੇ ਕਹਿੰਦੇ ਕਿ ਉਸ ਤੋਂ ਬਾਅਦ ਤੁਹਾਨੂੰ ਸਟੱਡੀ ਫ੍ਰੀ ਮਿਲ ਜੇਗੀ। ਦੇਖੋ ਦੋਸਤੋ ਜੋ ਜਰਮਨ ਟੌਟ ਪ੍ਰੋਗਰਾਮ ਨੇ ਜੋ ਉਹਦੇ ਵਿੱਚ ਵੀ ਕੰਪੀਟੀਸ਼ਨ ਆ ਉਹ ਵੀ ਉਨਾ ਹੀ ਟਫ ਆ, ਇੰਗਲਿਸ਼ ਤੋਂ ਥੋੜਾ ਘੱਟ ਆ, ਬਟ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ 50% ਤੇ ਆ ਜਾਏਗਾ। ਕਿਉਂਕਿ ਅਗਰ ਆਪਾਂ ਗੱਲ ਕਰੀਏ ਕਿ ਜੋ ਮੋਸਟਲੀ ਯੂਰਪੀਅਨ ਕੰਟਰੀਜ਼ ਨੇ 40-45+ ਕੰਟਰੀਜ਼ ਨੇ ਉੱਥੇ ਦੇ ਜੋ ਬੱਚੇ ਨੇ ਉਹ ਆਪਣੀ ਸਕੂਲਿੰਗ ਦੇ ਵਿੱਚ ਜਰਮਨ ਪੜ੍ਹਦੇ ਉਹਦੇ ਲਈ ਉਹਨਾਂ ਦੀ ਐਲੀਜੀਬਿਲਟੀ ਬਣਦੀ ਹੈ। ਐਂਡ ਅਗਰ ਆਪਾਂ ਦੇਖੀਏ ਕਿ ਇੰਨੇ ਕੰਟਰੀਜ਼ ਦੇ ਵਿੱਚੋਂ ਬੱਚੇ ਬਣ ਜਾਂਦੇ ਆ ਕਿਉਂਕਿ ਅਗਰ ਯੂਨੀਵਰਸਿਟੀਜ਼ ਦੇ ਕੋਲ 100 ਸੀਟਸ ਨੇ, ਅਗਰ ਆਪਾਂ ਦੇਖੀਏ ਤਾਂ ਉਹਨਾਂ ਕੋਲ ਅਗਰ 1000 ਐਪਲੀਕੇਸ਼ਨ ਗਈ ਆ ਤਾਂ ਉਹਦੇ ਵਿੱਚੋਂ 100 ਹੀ ਸਿਲੈਕਟ ਕਰਨਗੇ ਜਿਹੜੇ ਉੱਪਰ ਵਾਲੇ ਹੋਣਗੇ। ਇਹ ਕਦੇ ਨਹੀਂ ਹੋ ਸਕਦਾ ਕਿ ਯੂਨੀਵਰਸਿਟੀ ਨੀਚੇ ਤੋਂ ਸਟਾਰਟ ਕਰੇ। ਤਾਂ ਕਿਸੇ ਦੇ ਵੀ ਗੱਲਾਂ ਦੇ ਵਿੱਚ ਆ ਕੇ ਆਪਣਾ ਪੈਸਾ, ਆਪਣਾ ਟਾਈਮ ਐਂਡ ਆਪਣੀ ਪ੍ਰੋਫਾਈਲ ਖਰਾਬ ਨਾ ਕਰੋ ਫ੍ਰੀ ਐਜੂਕੇਸ਼ਨ ਦੇ ਨਾਂ ਤੇ। ਅਗਰ ਤੁਹਾਡੀ ਐਲੀਜੀਬਿਲਟੀ ਬਣਦੀ ਆ ਉਹ ਉਦੋਂ ਹੀ ਬਣੇਗੀ ਅਗਰ ਤੁਸੀਂ ਯੂਨੀਵਰਸਿਟੀਜ਼ ਦੇ ਲਈ ਐਲੀਜੀਬਲ ਹੋ। ਉਹਦੇ ਲਈ ਤੁਸੀਂ ਐਲੀਜੀਬਲ ਤਾਂ ਹੀ ਹੋਵੋਗੇ ਅਗਰ ਤੁਹਾਡੀ 10th ਔਨਵਰਡਸ ਜੋ ਪਰਸੈਂਟੇਜ ਆ, ਜੋ ਪ੍ਰੋਫਾਈਲ ਆ ਉਹ ਬਹੁਤ ਜ਼ਿਆਦਾ ਸਟਰੋਂਗ ਆ। ਅਗਰ ਤੁਹਾਨੂੰ ਕੋਈ ਵੀ ਇਹ ਚੀਜ਼ ਦਾ ਪ੍ਰੋਮਿਸ ਕਰਦਾ ਕਿ ਅਸੀਂ ਤੁਹਾਨੂੰ ਜਰਮਨੀ ਦੇ ਵਿੱਚ ਫ੍ਰੀ ਐਜੂਕੇਸ਼ਨ ਲੈ ਕੇ ਦੇ ਦਾਂਗੇ 50% ਤੇ, ਤਾਂ ਤੁਸੀਂ ਇੱਕ ਵਾਰ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਅਸੀਂ ਤੁਹਾਨੂੰ ਉਹ ਪ੍ਰੂਫ ਦੇਣਾ ਦਿਖਾ ਦਾਂਗੇ ਕਿ ਸਾਡੇ ਦੇਖੋ ਇੰਨੇ ਬੱਚਿਆਂ ਦੇ ਪਹਿਲਾਂ ਫਲਾਣੇ ਕੰਸਲਟੈਂਟ ਨੇ ਦਾ ਰਿਫਿਊਜ਼ਲ ਲੈ ਕੇ ਦਿੱਤਾ ਸੀ, ਉਸ ਤੋਂ ਬਾਅਦ ਉਹ ਸਾਡੇ ਕੋਲ ਆਏ, ਫਿਰ ਅਸੀਂ ਉਹਨਾਂ ਦੇ ਕੋਰਸ ਦੇ ਲਈ ਉਹਨਾਂ ਨੂੰ ਵੀਜ਼ਾ ਲਗਵਾ ਕੇ ਦਿੱਤਾ। ਦੇਖੋ ਜਰਮਨ ਦਾ ਕੀ ਹੈ ਕਿ ਜਰਮਨ ਦੇ ਵਿੱਚ ਉਹ ਚੀਜ਼ ਐਮਬੈਸੀ ਤੱਕ ਨੂੰ ਪਤਾ ਹੁੰਦਾ ਕਿ ਅਗਰ ਇਹ ਬੱਚੇ ਦੀ ਪਰਸੈਂਟੇਜ ਇੰਨੀ ਘੱਟ ਹੈ, ਕਹਿ ਰਿਹਾ ਕਿ ਜੀ ਮੈਂ ਆਹ ਕਰਕੇ ਫਰਦਰ ਆ ਯੂਨੀਵਰਸਿਟੀਜ਼ ਦੇ ਵਿੱਚ ਪੜ੍ਹ ਲਾਂਗਾ,
ਤਾਂ ਜੋ ਵੀਜ਼ਾ ਆਫਿਸਰ ਆ ਉਹਨੂੰ ਵੀ ਇਹ ਚੀਜ਼ ਪਤਾ ਹੁੰਦਾ ਕਿ ਬੱਚੇ ਨੂੰ ਐਡਮਿਸ਼ਨ ਨਹੀਂ ਮਿਲੇਗੀ ਤਾਂ ਉਹਦਾ ਰਿਜ਼ਲਟ ਉਹਦਾ ਰਿਫਿਊਜ਼ਲ ਹੀ ਆਉਂਦਾ। ਸੋ ਆਪਣਾ ਕੰਸਲਟੈਂਟ ਸੋਚ ਸਮਝ ਕੇ ਚੂਜ਼ ਕਰੋ। ਐਂਡ ਅਗਰ ਉਹ ਤੁਹਾਨੂੰ ਕੋਈ ਵੀ ਇਦਾਂ ਦੀ ਗਾਈਡੈਂਸ ਦੇ ਰਿਹਾ ਜਿਹੜੀ ਕਿ ਤੁਹਾਨੂੰ ਬਹੁਤ ਜ਼ਿਆਦਾ ਸੁਣਨ ਦੇ ਵਿੱਚ ਵਧੀਆ ਲੱਗ ਰਹੀ ਹੈ, ਜਾਂ ਆਪਾਂ ਕਹੀਏ ਕਿ ਜੋ ਤੁਹਾਨੂੰ ਸੱਚ ਨਹੀਂ ਲੱਗ ਰਹੀ, ਅਗਰ ਤੁਹਾਡੀ ਪਰਸੈਂਟੇਜ ਘੱਟ ਆ, ਤੁਹਾਡਾ ਗੈਪ ਆ, ਤਾਂ ਕਿਸੇ ਦੇ ਵਿੱਚ ਵੀ ਇਹ ਤਾਕਤ ਨਹੀਂ ਕਿ ਉਹ ਤੁਹਾਨੂੰ ਫ੍ਰੀ ਐਜੂਕੇਸ਼ਨ ਲੈ ਕੇ ਦੇ ਦੇਵੇ, ਕਿਉਂਕਿ ਉਹ ਚੀਜ਼ ਪੋਸੀਬਲ ਹੀ ਨਹੀਂ ਹੈ। ਅਗਰ ਤੁਹਾਡੀ ਪ੍ਰੋਫਾਈਲ ਵਧੀਆ ਤਾਂ ਜ਼ਰੂਰ ਤੁਹਾਨੂੰ ਫ੍ਰੀ ਐਜੂਕੇਸ਼ਨ ਦੇ ਵਿੱਚ ਐਡਮਿਸ਼ਨ ਮਿਲ ਸਕਦੀ ਹੈ, ਬਟ ਅਗਰ ਪ੍ਰੋਫਾਈਲ ਵਧੀਆ ਨਹੀਂ ਹੈਗੀ ਤਾਂ ਉਹ ਬੱਚੇ ਨੂੰ ਹਰ ਕਿਤੇ ਨਾ ਕਿਤੇ ਖੁਦ ਪਤਾ ਹੁੰਦਾ ਕਿ ਮੇਰੀ ਇਹ ਪਰਸੈਂਟੇਜ ਆ, ਮੇਰਾ ਇੰਨਾ ਗੈਪ ਆ, ਜਾਂ ਮੇਰੇ 10th ਔਨਵਰਡਸ ਇੰਨੇ ਮਾਰਕਸ ਆ, ਤਾਂ ਉਹ ਚੀਜ਼ ਇਦਾਂ ਨਹੀਂ ਮਿਲਦੀ। ਦੋਸਤੋ ਇਸ ਤੋਂ ਇਲਾਵਾ ਅਗਰ ਤੁਹਾਨੂੰ ਜ਼ਿਆਦਾ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਤੁਸੀਂ ਸਾਡੇ ਨੰਬਰ 9056777731 ਤੇ ਕਾਲ ਜਾਂ WhatsApp ਕਰਕੇ ਆਪਣੀ ਜੋ ਕੁਐਰੀ ਹੈ ਉਹ ਕਲੀਅਰ ਕਰ ਸਕਦੇ ਹੋ। ਤੁਸੀਂ ਚੰਡੀਗੜ੍ਹ ਸਾਡੇ ਆਫਿਸ ਆ ਕੇ ਮੈਨੂੰ ਮਿਲ ਸਕਦੇ ਹੋ, ਆਪਣੀ ਫ੍ਰੀ ਪ੍ਰੋਫਾਈਲ ਅਸੈਸਮੈਂਟ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ ਤੁਸੀਂ ਸਾਡਾ YouTube ਚੈਨਲ ਨੀਚੇ ਸਬਸਕ੍ਰਾਈਬ ਬਟਨ ਕਲਿੱਕ ਕਰਕੇ ਐਂਡ ਬੈਲ ਆਈਕਨ ਪ੍ਰੈਸ ਕਰ ਸਕਦੇ ਹੋ, ਤਾਂ ਕਿ ਜਦ ਵੀ ਅਸੀਂ ਵੀਜ਼ਾ ਇਨਫੋਰਮੇਸ਼ਨ ਰੂਲਸ ਐਂਡ ਰੈਗੂਲੇਸ਼ਨ ਦੇ ਅਕੋਰਡਿੰਗ ਨਿਊ ਵੀਡੀਓ ਅਪਲੋਡ ਕਰੀਏ ਤੁਹਾਨੂੰ ਉਸ ਚੀਜ਼ ਦਾ ਨੋਟੀਫਿਕੇਸ਼ਨ ਮਿਲ ਸਕੇ ਐਂਡ ਤੁਸੀਂ ਆਪਣੀ ਨੌਲੇਜ ਨੂੰ ਅਪ ਟੂ ਡੇਟ ਰੱਖ ਸਕੋ। ਇਸ ਤੋਂ ਇਲਾਵਾ ਦੋਸਤੋ ਤੁਸੀਂ ਸਾਨੂੰ ਸੋਸ਼ਲ ਮੀਡੀਆ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਤੇ ਮੈਗਾ ਇਮੀਗ੍ਰੇਸ਼ਨ ਲਿਖ ਕੇ ਫੋਲੋ ਕਰ ਸਕਦੇ ਹੋ। ਉੱਥੇ ਵੀ ਅਸੀਂ ਟਾਈਮ ਟੂ ਟਾਈਮ ਵੀਜ਼ਾ ਇਨਫੋਰਮੇਸ਼ਨ ਦੇ ਰਿਲੇਟਡ ਆਪਣੀ ਇਨਫੋਰਮੇਸ਼ਨ ਅਪਲੋਡ ਕਰਦੇ ਰਹਿੰਦੇ ਹਾਂ। ਦੋਸਤੋ ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਵੈਰੀ ਮਚ।